हाँ जी सत श्रीकाल जी सारिਆਂ ਨੂੰ ਤੇ ਦੁਬਾਰੇ ਬੋਲਦਾ ਮੈਂ। ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਲੋ ਜੀ ਸਵਾਗਤ ਹੈ ਅੱਜ ਦੇ ਆਪਣੇ ਇੱਕ ਨਵੇਂ ਵਲੌਗ ਦੇ ਵਿੱਚ। ਤੇ ਜਿੱਦਾਂ ਕੱਲ ਵਾਲੇ ਵਲੌਗ 'ਚ ਆਪਾਂ ਆਪਣੇ HMT ਦਾ ਨਵਾਂ ਬੰਪਰ ਤਿਆਰ ਕਰਤਾ ਸੀਗਾ, ਫਿੱਟ ਕਰਤਾ ਸੀ, ਜਮਾ ਓਕੇ ਦੀ ਰਿਪੋਰਟ ਹੈ। ਆ HMT 'ਚ ਮੌਕੇ ਦੀ ਲੁੱਕ ਹੈ ਬਿਨਾ ਹੁੱਡ ਤੋਂ, ਠੀਕ ਹੈ। ਇਹਦੀ ਹੁੱਡ ਇੱਕ ਵਾਰੀ ਲਾਤੀ ਹੈ ਮੈਂ, ਤੇ ਥੋੜਾ ਟਾਈਮ ਇਹਨੂੰ ਆਪਾਂ ਇਦਾਂ ਹੀ ਚਲਾਉਂਦੇ ਆ, ਠੀਕ ਆ। ਤੇ ਉਸ ਤੋਂ ਇਲਾਵਾ ਮੇਰਾ ਪਲਾਨ ਹੈ ਕਿ HMT ਦੇ ਵੀ ਨਾ ਆਪਾਂ ਕੰਟਰੋਲਰ ਲਾ ਦਿੰਦੇ ਆ ਸੇਮ ਟੂ ਸੇਮ ਜਿਵੇਂ ਨਿਊ ਹੋਲੈਂਡ ਤੇ ਲੱਗਾ ਹੋਇਆ। ਜਿਵੇਂ ਆਪਣਾ ਨਿਊ ਹੋਲੈਂਡ ਕੰਪਿਊਟਰ ਕਰਾਇਆ ਕੰਟਰੋਲ ਕਰ ਲੈਂਦਾ, ਠੀਕ ਹੈ, ਤਵੀਆਂ ਨੂੰ ਵੀ ਕੰਟਰੋਲ ਕਰ ਲੈਂਦਾ, ਉਵੇਂ ਹੀ ਆਪਾਂ HMT ਦੇ ਵਿੱਚ ਵੀ ਇੱਕ ਅੱਡ ਚੈਨਲ ਜੋੜ ਦਿੰਦੇ ਆ ਤਾਂ ਕਿ ਆਪਾਂ ਕੰਪਿਊਟਰ ਕਰਾਇਆ ਇਹਦੇ ਪਿੱਛੇ ਵੀ ਪਾ ਸਕੀਏ, ਤਵੀਆਂ ਖਿਚਾ ਸਕੀਏ। ਤੇ ਕੋਸ਼ਿਸ਼ ਕਰਦਾ ਜੇ ਲਿਫਟ ਵੀ ਲੱਗ ਗਈ ਨਾ ਤੇ ਇਹਦੇ ਤੇ ਲਿਫਟ ਵੀ ਲਾ ਦਾਂਗੇ, ਠੀਕ ਆ। ਕਿਉਂਕਿ ਇਹ ਟਰੈਕਟਰ ਸਾਹਮਣੋਂ ਤਗੜਾ ਮੌਕੇ ਦੇ ਆ ਕਲੈਕਸ਼ਨ 'ਚ ਆਪਣਾ, ਤੇ ਰਿਡਕਸ਼ਨ ਸਿਸਟਮ ਸਾਹਮਣੋਂ ਤਗੜਾ ਇਹਦੇ ਵਿੱਚ, ਤੇ ਇਸ ਕਰਕੇ ਇਹਦੇ ਪਿੱਛੇ ਕਲਟੀਵੇਟਰ ਵਧੀਆ ਪੈ ਜਾਣਗੇ। ਇਨ ਫਿਊਚਰ ਰੂਟਾਵੇਟਰ ਬਣਾਉਣ ਦਾ ਜੇ ਪਲਾਨ ਬਣਿਆ ਤੇ ਉਹ ਵੀ ਕਾਫੀ ਵਧੀਆ ਇਹਦੇ ਪਿੱਛੇ ਚੱਲ ਜਾਊਗਾ, ਠੀਕ ਆ। ਤੇ ਉਹਦੇ ਵਾਸਤੇ ਮੈਂ ਸੋਚਿਆ ਸੀ ਕਿ ਆਹ ਜਿਹੜਾ ਰਿਮੋਟ ਹੈ ਨਾ, ਇਹਨੂੰ ਆਪਾਂ ਲਾ ਦਾਂਗੇ ਆਪਣੇ V8 'ਚ। ਤੇ V8 ਵਾਲਾ ਜਿਹੜਾ ਰਿਮੋਟ ਹੈ ਉਹਦੇ 'ਚ 6 ਚੈਨਲ ਰਿਮੋਟ ਹੈ ਆਪਣੇ V8 'ਚ, ਤੇ ਆਹ 4 ਚੈਨਲ ਹੈ। ਤੇ ਉਹ 6 ਚੈਨਲ ਆਪਾਂ 911 ਚ ਲਾ ਦਿੰਦੇ ਆ ਤੇ ਆਹ 4 ਚੈਨਲ V8 ਚ ਲਾ ਦਿੰਦੇ ਆ। ਤੇ ਵੈਸੇ ਤਾਂ V8 ਚ ਵੀ ਲਿਫਟ ਹੈ, ਇਸ ਕਰਕੇ ਉਹਦੇ ਤੇ 6 ਚੈਨਲ ਲਾਇਆ ਸੀ। ਪਰ V8 ਵੱਡੀ ਕੈਟੇਗਰੀ ਦਾ ਟਰੈਕਟਰ ਹੈ ਤੇ ਉਹਦੇ ਵਿੱਚ ਇੱਕ ਕਲਟੀਵੇਟਰ ਪੈਂਦੇ ਨੇ, ਉਹ ਵੀ ਆਪਾਂ ਕਦੇ ਯੂਜ਼ ਤੇ ਕਰਦੇ ਨਹੀਂਗੇ ਕਿਉਂਕਿ ਬਾਹਰ ਵਾਲਾ ਸੈਟਅਪ ਜਿਹੜਾ ਉਹ ਛੋਟਾ ਆਪਣਾ ਏਡੇ ਵੱਡੇ ਟਰੈਕਟਰ ਵਾਸਤੇ ਉਹ ਜਿਵੇਂ ਸਹੀ ਸਿਸਟਮ ਬਣਦਾ ਨਹੀਂਗਾ ਸ਼ੂਟ ਕਰਨ ਲੱਗਿਆ ਵੀ। ਇਸ ਕਰਕੇ ਮੈਂ ਸੋਚਣ ਡਿਆ ਕਿ ਰਿਮੋਟ ਚੇਂਜ ਕਰ ਦਿੰਦੇ ਆਪਾਂ, ਠੀਕ ਆ। ਆਹ ਪਲਾਨ ਆ ਮੌਕੇ ਤੇ, ਤੇ ਅੱਜ ਨਹੀਂ ਕਰਦਾ, ਆਉਣ ਵਾਲੇ ਟਾਈਮ 'ਚ ਕਰਾਂਗੇ। ਇਹ ਤਾਂ ਮੈਂ ਤੁਹਾਨੂੰ ਦੱਸਦਾ ਵੀ ਕਰਾਂਗੇ ਛੇਤੀ ਵੀ, ਕਿਉਂਕਿ ਕੰਮ ਅਜੇ ਹੋਰ ਕਾਫੀ ਪਏ ਨੇ ਕਰਨ ਵਾਲੇ, ਇਸ ਕਰਕੇ ਇੰਨੀ ਛੇਤੀ ਨਹੀਂ ਕਰਦੇ। ਇੱਕ ਵਾਰੀ ਜਿਵੇਂ ਚੱਲਣ ਦਿਆ ਉਵੇਂ ਚੱਲਣ ਦਿੰਦੇ ਆ, ਠੀਕ ਆ। ਤੇ ਇੱਕ ਤਾਂ ਆਪਾਂ ਅਰਜਨ ਤੇ ਕੰਮ ਸਟਾਰਟ ਕਰਨਾ ਹੈ। ਇਸ ਅਰਜਨ ਤੇ ਕੀ ਦਿੱਕਤ ਆਈ ਹੈ ਤੇ ਹੁਣ ਕੀ ਕੰਮ ਕਰਨਾ ਹੈ ਉਹ ਤੁਹਾਨੂੰ ਮੈਂ ਉਦੋਂ ਹੀ ਦੱਸੂਗਾ ਜਿੱਦਣ ਇਹਦੇ ਤੇ ਕੰਮ ਸਟਾਰਟ ਕਰਨਾ ਹੈ, ਠੀਕ ਹੈ। ਅੱਜ ਤੇ ਨਹੀਂ ਹੋਣਾ ਕੰਮ ਸਟਾਰਟ ਇਹਦੇ ਤੇ। ਤੇ ਮੈਂ ਦੇਖਣ ਦਿਆਂ ਕਿ ਇੱਕ ਵਾਰੀ ਘੱਗਰ ਵਾਲਾ ਕੰਮ ਨਿਬੜੇ, ਪਾਣੀ ਥੱਲੇ ਆਵੇ, ਠੀਕ ਆ। ਉਸ ਤੋਂ ਬਾਅਦ ਫਿਰ ਅੱਗੇ ਆਪਾਂ ਕੰਮ ਸਟਾਰਟ ਕਰਦੇ ਹਾਂ, ਕਿਉਂਕਿ ਨਾ ਪਿਛਲੇ 3-4 ਦਿਨਾਂ ਤੋਂ ਕੰਮ ਸੈਟਅਪ 'ਚ ਹੋ ਨਹੀਂ ਰਿਹਾ ਖਾਸ। ਤੇ ਬਾਹਰ ਵਾਲਾ ਆਪਣਾ ਸੈਟਅਪ ਬਣਾਉਣ ਵਾਲਾ ਪਿਆ ਹਜੇ, ਉਹ ਵੀ ਨਹੀਂ ਬਣਦਿਆ। ਅੱਜ ਦੇਖਦਾ ਵਾਂ ਟਾਈਮ ਕੱਢ ਕੇ ਨਾ ਥੱਲੋਂ ਮਿੱਟੀ ਲਿਆ ਕੇ ਸੁੱਟਦੇ ਆਪਣੇ ਬਾਹਰ ਵਾਲੇ ਸੈਟਅਪ 'ਚ। ਤੇ ਉਸ ਤੋਂ ਇਲਾਵਾ ਹੁਣ ਕੀ ਕਰਨਾ ਹੈ, ਹੁਣ ਮੈਂ ਸੋਚਿਆ ਹੈ ਕਿ ਆਪਾਂ ਇੱਕ ਤਾਂ ਆਪਣੇ ਇਸ ਜੌਨ ਡੀਅਰ 'ਚ ਥੋੜ੍ਹੇ ਜਿਹੇ ਚੇਂਜਸ ਕਰੀਏ। ਕਾਫੀ ਟਾਈਮ ਤੋਂ ਇਦਾਂ ਹੀ ਚਲਾਉਂਦਾ ਤੇ ਬੋਰਿੰਗ ਜਿਹਾ ਲੱਗਣ ਦਿਆ ਟਰੈਕਟਰ, ਇਸ ਕਰਕੇ ਇਹਦੇ ਵਿੱਚ ਚੇਂਜਸ ਕਰਦੇ ਆ 1-2। ਤੇ ਇੱਕ ਤਾਂ ਮੈਂ ਸੋਚਿਆ ਕਿ ਇਹਨੂੰ ਆਹ ਟਾਇਰ ਪਾ ਦਿੰਦੇ ਆਪਾਂ, ਆਹ ਜਿਹੜੇ 911 ਤੋਂ ਲਾਏ ਸੀਗੇ, ਠੀਕ ਆ। ਤੇ ਦੂਜਾ ਇਹਦਾ ਜਿਹੜਾ ਬੰਪਰ ਹੈ ਉਹ ਵੀ ਨਵਾਂ ਡਿਜ਼ਾਈਨ ਕਰਦੇ ਆ, ਠੀਕ ਹੈ। ਇਹਦੇ ਵਾਸਤੇ ਸੇਮ ਟੂ ਸੇਮ ਇਹਦੇ ਨਾਲ ਦਾ ਬੰਪਰ ਇਹਦੇ ਤੇ ਵੀ ਲਾ ਦੇਣਾ, ਕਿਉਂਕਿ ਇਹ ਨਿੱਕਾ ਜਿਹਾ ਬੰਪਰ ਵੇਖਣ 'ਚ ਹੋਰ ਤਰ੍ਹਾਂ ਦਾ ਹੀ ਲੱਗਦਾ। ਵੈਸੇ ਇਹਦੇ ਤੇ ਪਹਿਲਾਂ ਕਾਫੀ ਲੰਮਾ ਬੰਪਰ ਲੱਗਾ ਹੋਇਆ ਸੀ। ਇੰਨਾ ਨਿੱਕਾ ਬੰਪਰ ਆਪਾਂ ਤਾਂ ਲਾਇਆ ਸੀ ਕਿਉਂਕਿ ਨਾ ਇਹ ਟਰੈਕਟਰ ਆ ਸ਼ੋਕੇਸ 'ਚ ਆਉਂਦਾ ਨਹੀਂ ਸੀ ਪਿਆ ਵਿੱਚ, ਤੇ ਇਸ ਕਰਕੇ ਆਪਾਂ ਬੰਪਰ ਨਿੱਕਾ ਕਰਤਾ ਸੀ। ਹੁਣ ਮੈਂ ਸੋਚਿਆ ਕਿ ਇਹਨੂੰ ਬੰਪਰ ਥੋੜਾ ਜਿਹਾ ਲੰਮਾ ਲਾਉਨੇ ਆ, ਤੇ ਜੇ ਟਰੈਕਟਰ ਇੱਥੇ ਨਾ ਵੀ ਫਿੱਟ ਆਊਗਾ ਕੋਈ ਚੱਕਰ ਨਹੀਂ ਆ, ਉੱਤੇ ਰੱਖ ਲਾਂਗੇ ਕਿਉਂਕਿ ਪਹਿਲਾਂ ਵੀ ਉੱਤੇ ਹੀ ਪਿਆ ਸੀ, ਠੀਕ ਆ। ਇਸ ਕਰਕੇ ਇਹਦੇ ਵਾਸਤੇ ਹੁਣ ਆਪਾਂ ਬੰਪਰ ਬਣਾਉਣਾ ਹੈ। ਅੱਜ ਦੇ ਵਲੌਗ 'ਚ ਮੇਨ ਕੰਮ ਇਹ ਕਰਨਾ ਹੈ, ਇਹਦੇ ਵਾਸਤੇ ਬੰਪਰ ਬਣਾਉਣੇ ਆ, ਕਿਉਂਕਿ ਇਹਨੂੰ ਫਰੰਟ ਤੇ ਵੇਟ ਦੀ ਸਭ ਨਾਲੋਂ ਜ਼ਿਆਦਾ ਜ਼ਰੂਰਤ ਹੈ। ਆਪਣੇ ਜਿੰਨੇ ਵੀ ਟਰੈਕਟਰ ਨੇ ਨਾ ਉਹਨਾਂ ਦੇ ਵਿੱਚੋਂ ਆਹ ਟਰੈਕਟਰ ਇਦਾਂ ਦਾ ਜਿਹਦੇ 'ਚ ਬੈਕ ਸਾਈਡ ਤੇ ਸਭ ਨਾਲੋਂ ਜ਼ਿਆਦਾ ਵੇਟ ਹੁੰਦਾ। ਜਦੋਂ ਬੈਟਰੀਆਂ ਦੇ ਵਿੱਚ ਇੱਥੇ ਰੱਖੀਆਂ ਜਾਂਦੀਆਂ ਨਾ ਤਾਂ ਵੇਟ ਬਹੁਤ ਜ਼ਿਆਦਾ ਪਿੱਛੇ ਤੁਰ ਜਾਂਦਾ, ਤੁਸੀਂ ਆਪ ਹਿਸਾਬ ਲਾ ਲਓ। ਤੇ ਇਸ ਕਰਕੇ ਇਹਦਾ ਬੰਪਰ ਫੁੱਲ ਹੈਵੀ ਹੋਣਾ ਜ਼ਰੂਰੀ ਹੈ। ਤੇ ਮੈਂ ਦੇਖਦਾ ਇਹਦਾ ਬੰਪਰ ਥੋੜਾ ਵੱਡਾ ਬਣਾਵਾਂ ਜਾਂ ਸੇਮ ਟੂ ਸੇਮ। ਵੈਸੇ ਬਾਹਲਾ ਵੱਡਾ ਜੇ ਬਣਾਵਾਂਗੇ ਨਾ ਤੇ ਸੋਹਣਾ ਨਹੀਂ ਲੱਗਣਾ। ਬੰਪਰ ਦਾ ਸਾਈਜ਼ ਤੇ ਆਪਾਂ ਨੂੰ ਆਹ ਹੀ ਰੱਖਣਾ ਪੈਣਾ ਜਿਹੜਾ ਇਹਦੇ ਤੇ ਲੱਗਾ, ਯਾਨੀ ਕਿ 2 ਪਲੇਟਾਂ ਪੈਣਗੀਆਂ ਥੱਲੇ। ਬਾਕੀ ਦੇਖਾਂਗਾ ਲੰਬਾਈ ਥੋੜੀ ਜਿਹੀ ਵਧਾ ਦਾਂਗਾ ਉਹਦੇ ਨਾਲੋਂ। ਤੇ ਮੁੰਡਿਓ ਆਹ ਪਲਾਨ ਹੈ, ਅੱਜ ਇੱਕ ਵਾਰੀ ਜੌਨ ਡੀਅਰ ਦਾ ਕੰਮ ਕਰਦੇ ਹਾਂ ਆਪਾਂ। ਤੇ ਇੱਧਰ ਬੰਪਰ ਵਾਲਾ ਡਿਜ਼ਾਈਨ ਉਹੀ ਹੈ, ਬਸ ਇਹਦੇ 'ਚ ਹੀ ਮੋਡੀਫਿਕੇਸ਼ਨਾਂ ਕਰਾਂਗੇ ਤੇ ਪ੍ਰਿੰਟ ਕਰਨਾ ਲਾ ਦਾਂਗੇ, ਠੀਕ ਆ। ਤੇ ਉਸ ਤੋਂ ਇਲਾਵਾ ਸੋਚਦਾ ਸੀ ਕਿ ਇਹਦੇ ਟਾਇਰ ਬਦਲਦਾ, ਕਿਉਂਕਿ ਇਹਦੇ ਨਾ ਪਿਛਲੇ ਟਾਇਰ ਜਿਹੜੇ ਨੇ ਉਹ ਲਗਭਗ ਖਤਮ ਹੋ ਹੀ ਚੁੱਕੇ ਨੇ। ਇੱਥੇ ਆਪਾਂ ਉਦੋਂ ਵੇਖਿਆ ਸੀ ਨਾ ਇਹਦੇ ਟਾਇਰ ਪਾਟੇ ਪਏ ਨੇ, ਆਹ ਦੇਖੋ ਆਰੇ ਇਹਦੇ ਟਾਇਰ ਨਾ ਜਮਾਂ ਖਤਮ ਹੋਏ ਪਏ ਨੇ, ਆਹ ਦੇਖੋ ਖੱਪੇ ਹੋ ਗਏ ਨਾ ਵਿੱਚ। ਤੇ ਚਲੋ ਦੇਖਦਾ ਜੇ ਇਸੇ ਸਾਈਜ਼ ਦੇ ਕੋਈ ਟਾਇਰ ਪਏ ਹੋਏ ਤੇ ਉਹ ਪਾ ਦਾਂਗੇ, ਨਹੀਂ ਤਾਂ ਫਿਰ ਆਪਾਂ ਨੂੰ ਨਵੇਂ ਪ੍ਰਿੰਟ ਕਰਨੇ ਪੈਣੇ ਇਹਦੇ ਵਾਸਤੇ ਟਾਇਰ ਸਪੈਸ਼ਲ। ਤੇ ਸਾਈਜ਼ ਟਾਇਰਾਂ ਦਾ ਹੀ ਰੱਖਾਂਗੇ, ਟਾਇਰ ਵੱਡੇ ਨਹੀਂ ਪ੍ਰਿੰਟ ਕਰਨੇ ਕਿਉਂਕਿ ਵੱਡੇ ਟਾਇਰਾਂ ਦਾ ਰਿਸਕ ਨਹੀਂ ਲੈਣਾ ਹੁਣ ਆਪਾਂ ਬਿਨਾਂ ਰਿਡਕਸ਼ਨ ਤੋਂ। ਇਹ ਚੀਜ਼ ਸੋਚ ਲਈ ਮੈਂ ਕਿ ਹੁਣ ਡਾਇਰੈਕਟ ਜਿੰਦੇ 'ਚ ਵੀ ਡਿਫਰੈਂਸ਼ੀਅਲ ਲੱਗੇ ਹੋਏ ਨਾ, ਹੁਣ ਨਿਊ ਹੋਲੈਂਡ ਤੇ ਵੱਡੇ ਟਾਇਰ ਨੇ, ਇੱਕ ਹਿਸਾਬ ਦਾ ਰਿਸਕ ਤੇ ਚੱਲਦਾ ਟਰੈਕਟਰ। ਆਹ ਦੇਖੋ ਟਾਇਰਾਂ ਦਾ ਸਾਈਜ਼ ਕਿੰਨਾ ਫਰਕ ਹੈ। ਇਹਦੇ 'ਚ ਵੀ ਡਾਇਰੈਕਟ ਡਿਫਰੈਂਸ਼ੀਅਲ ਹੈ, ਇਹਦੇ 'ਚ ਵੀ ਡਾਇਰੈਕਟ ਡਿਫਰੈਂਸ਼ੀਅਲ ਹੈ, ਠੀਕ ਆ। ਆਹ ਟਾਇਰਾਂ ਦਾ ਸਾਈਜ਼ ਸਹੀ ਹੈ। ਤੇ ਵੈਸੇ ਤਾਂ ਹੋਲੈਂਡ ਵਾਲੇ ਟਾਇਰ ਨੇ ਜਿਹੜੇ ਇਹ ਵੀ ਵਧੀਆ ਚੱਲਣ ਦਾ ਨੇ, ਡਿਫਰੈਂਸ਼ੀਅਲ ਤੇ ਕੋਈ ਦਿੱਕਤ ਨਹੀਂ ਆਈ, ਪਰ ਨਾ ਰਿਸਕ ਵਾਲੀ ਗੱਲ ਹੈ। ਤੇ ਮੈਂ ਸੋਚਦਾ ਕਿ ਇਹਦੇ ਨਾਲ ਦੀ ਟਾਇਰ ਪਾਈਏ ਡਾਇਰੈਕਟ ਡਿਫਰੈਂਸ਼ੀਅਲ ਨੂੰ,
ਠੀਕ ਆ। ਤੇ ਜੇ ਰਿਡਕਸ਼ਨ ਸਿਸਟਮ ਲਾਉਣਾ ਫਿਰ ਭਾਵੇਂ ਐਡੇ ਟਾਇਰ ਪਾ ਦਿਓ, ਫਿਰ ਭਾਵੇਂ ਉਹ ਜਿਹੜੇ ਟਰੈਕਟਰ ਨੂੰ ਪਾਏ ਹੋਏ ਨੇ ਓਡੇ ਟਾਇਰ ਪਾ ਦਿਓ, ਕੋਈ ਚੱਕਰ ਨਹੀਂ, ਫਿਰ ਕੋਈ ਪਰਵਾਹ ਨਹੀਂ ਗੀ। ਡਾਇਰੈਕਟ ਡਿਫਰੈਂਸ਼ੀਅਲ ਤੇ ਹੁਣ ਆਪਾਂ ਇਹ ਤੋਂ ਵੱਡੇ ਟਾਇਰ ਨਹੀਂ ਪਾਉਣੇ, ਤੇ ਜ਼ਿਆਦਾ ਤੋਂ ਜ਼ਿਆਦਾ ਜੇ ਧੱਕਾ ਕਰਨਾ ਵੀ ਹੋਇਆ ਤੇ ਆਹ ਟਾਇਰ ਪਾ ਲਾਂਗੇ, ਇਸ ਤੋਂ ਵੱਡੇ ਟਾਇਰ ਨਹੀਂ ਪਾਉਣੇ ਆਪਾਂ ਡਿਫਰੈਂਸ਼ੀਅਲ ਤੇ ਡਾਇਰੈਕਟ, ਠੀਕ ਹੈ। ਅੱਗੇ ਤੋਂ ਇਸ ਚੀਜ਼ ਦਾ ਧਿਆਨ ਰੱਖਣਾ। ਤੇ ਫਿਲਹਾਲ ਹੁਣ ਆਹ ਕੰਮ ਕਰੀਏ, ਇੱਥੋਂ 2 ਨਟ ਖੋਲ੍ਹਣੇ ਨੇ ਤੇ ਟਾਇਰ ਚੇਂਜ ਕਰੀਏ ਇਹਦੇ, ਠੀਕ ਆ। ਪਹਿਲਾਂ ਟਾਇਰ ਚੇਂਜ ਕਰਦਾ, ਉਸ ਤੋਂ ਬਾਅਦ ਫਿਰ ਮੈਂ ਬੰਪਰ ਡਿਜ਼ਾਈਨ ਵਾਲਾ ਕੰਮ ਸਟਾਰਟ ਕਰਦਾ ਵਾਂ। ਤੇ ਟਾਈਮ ਆਪਣੇ ਕੋਲ ਥੋੜਾ ਏ, ਮੈਂ ਵਲੌਗ ਵੀ ਸਟਾਰਟ ਲੇਟ ਹੀ ਕੀਤਾ, ਬਾਹਰ ਵੀ ਕੰਮ ਨੇ ਤੇ ਸ਼ਾਮ ਨੂੰ ਘੱਗਰ ਤੇ ਵੀ ਜਾਣਾ। ਚਲੋ ਦੇਖਦੇ ਆ ਕੀ ਬਣਦਾ। ਤੇ ਵੈਸੇ ਤਾਂ ਮੇਰਾ ਮੂਡ ਸੀ ਸਵੇਰ ਦਾ ਕਿ ਅੱਜ ਦਾ ਵਲੌਗ ਕੈਂਸਲ ਕਰ ਦੇਣਾ, ਕਿਉਂਕਿ ਸਵੇਰ ਦਾ ਕੰਮ ਮੈਂ ਕੋਈ ਕੀਤਾ ਨਹੀਂ। ਹੁਣ ਵਲੌਗ ਸਟਾਰਟ ਕਰਨ ਦੇ ਮੌਕੇ ਤੇ ਟਾਈਮ 3:30 ਹੋ ਗਏ ਨੇ। ਫਿਰ ਮੈਂ ਸੋਚਿਆ 15 ਮਿੰਟ ਦਾ ਵਲੌਗ ਬਣਾਉਣਾ, ਉਹ ਤੇ ਆਪਾਂ ਬਣਾ ਹੀ ਦੇਣਾ, ਇੰਨਾ ਕੋਈ ਕੰਟੈਂਟ ਤੇ ਕੱਢ ਹੀ ਲਾਂਗੇ ਆਪਣੇ ਮਾਡਲਾਂ 'ਚੋਂ। ਤੇ ਇਸ ਕਰਕੇ ਫਿਰ ਮੈਂ ਕਿਹਾ ਚਲੋ ਬਣਾਉਂਦੇ ਆ ਵਲੌਗ। ਤੇ ਚਲੋ ਪਹਿਲਾਂ ਮੈਂ ਟਾਇਰ ਚੇਂਜ ਕਰਦਾ ਇਹਦੇ, ਉਸ ਤੋਂ ਬਾਅਦ ਫਿਰ ਦੇਖਦੇ ਆ ਡਿਜ਼ਾਈਨਿੰਗ ਵਾਲਾ ਕੰਮ। ਲਓ ਵੀ ਮਿੱਤਰੋ, ਕਰੋ ਜੌਨ ਡੀਅਰ ਦੀ ਲੁੱਕ ਚੈੱਕ। ਟਾਇਰ ਚੇਂਜ, ਅੱਗੋਂ ਲੰਡਾ ਹੀ ਇਹ ਬੰਪਰ ਹੈ ਹੀ ਨਹੀਂ ਮੌਕੇ ਤੇ। ਬੰਪਰ ਇਹਦਾ ਸੈੱਟ ਕਰਤਾ ਮੈਂ, ਇਹਦੀ ਜਿਹੜੀ ਸ਼ੇਪ ਆਉਂਦੇ ਥੋੜੇ ਜਿਹੇ ਚੇਂਜਸ ਹੋਏ ਨੇ। ਫਰੰਟ ਤੋਂ ਸਾਰਾ ਸੇਮ ਹੀ ਹੈ, ਫਰੰਟ ਤੋਂ ਵੈਸੇ ਥੋੜਾ ਜਿਹਾ ਚੇਂਜ ਕੀਤਾ, ਉਹ ਤੁਹਾਨੂੰ ਮੈਂ ਬਾਅਦ 'ਚ ਵਿਖਾ ਦਾਂਗਾ। ਠੀਕ ਹੈ, ਟਰੈਕਟਰ ਅੱਗੋਂ ਪਹਿਲਾਂ ਕਾਫੀ ਚੱਕਿਆ ਹੋਇਆ ਸੀਗਾ, ਹੁਣ ਮੈਂ ਥੋੜਾ ਜਿਹਾ ਨੀਵਾਂ ਕੀਤਾ। ਦੇਖਦਾ ਥੋੜਾ ਜਿਹਾ ਹੋਰ ਨੀਵਾਂ ਕਰ ਦੇਣਾ, ਜੇ ਹੁੰਦਾ ਹੋਇਆ ਨਾ ਥੋੜਾ ਜਿਹਾ ਹੋਰ ਨੀਵਾਂ ਕਰ ਦੂੰ ਅੱਗੋਂ। ਤੇ ਇੱਧਰ ਪ੍ਰਿੰਟਰ ਨੂੰ ਲਾਤਾ ਮੈਂ ਕੰਮ ਤੇ, ਦੋਵੇਂ ਪ੍ਰਿੰਟਰ ਲੱਗੇ ਹੋਏ ਨੇ। ਇਹਦੇ 'ਚ ਹਜੇ ਥੋੜਾ ਟਾਈਮ ਲੱਗ ਜਾਣਾ, 50 ਮਿੰਟ ਲੱਗਣਗੇ। ਤੇ ਉਹਦੇ ਟਾਈਮ ਦਿੱਤਾ ਨਹੀਂ ਹੋਇਆ, ਉਹਦੇ ਮੈਨੂੰ ਲੱਗਦਾ 15-20 ਮਿੰਟ ਲੱਗਣਗੇ, ਠੀਕ ਆ। ਤੇ ਇਹ ਕਰਦੇ ਨੇ ਇੱਥੇ ਪ੍ਰਿੰਟ, ਤੇ ਆਪਾਂ ਥੱਲੋਂ ਵਾਲੇ ਕੰਮ ਨਿਬੇੜ ਗਏ। ਪੱਠੇ ਵੱਢਣ ਵਾਲੇ ਨੇ, ਪਹਿਲਾਂ ਪੱਠੇ ਲੈ ਕੇ ਆਉਂਦੇ ਆ, ਫਿਰ ਆਪਣੇ ਸੈਟਅਪ 'ਚ ਦੇਖਦਾ ਜੇ ਟਾਈਮ ਲੱਗਣਾ ਤੇ ਥੋੜੀ ਜਿਹੀ ਮਿੱਟੀ ਸੁੱਟਦੇ ਆ, ਠੀਕ ਆ, ਬਾਹਰ ਵਾਲੀ ਸਾਈਡ। ਤੇ ਕੋਸ਼ਿਸ਼ ਕਰਾਂਗਾ ਜੇ ਸਵੇਰੇ ਕੋਈ ਵੀਡੀਓ ਸ਼ੂਟ ਕਰ ਲਈਏ ਇਹਨਾਂ ਨਾਲ, ਉਹ ਫਿਰ ਦੇਖ ਲੈਣੇ, ਬਣਾ ਲੈਣਾ ਪਲਾਨ, ਜਿਵੇਂ ਵੀ ਹੋਊਗਾ, ਜੋ ਵੀ ਹੋਊਗਾ ਤੁਹਾਨੂੰ ਅੱਗੇ ਪਤਾ ਲੱਗ ਜੂਗਾ। ਲੋ ਵੀ ਮੁੰਡਿਓ, ਇੱਧਰ ਮਿੱਟੀ ਵਾਲਾ ਪ੍ਰੋਗਰਾਮ ਵੀ ਚੱਲਣ ਦਿਆ ਹੈ। ਤੇ ਉਸ ਦੇ ਨਾਲ ਆਪਣੇ ਜੌਨ ਡੀਅਰ ਵਾਸਤੇ ਜਿਹੜਾ ਬੰਪਰ ਹੈ ਉਹਦੇ 3 ਪਾਰਟ ਪ੍ਰਿੰਟ ਹੋ ਗਏ ਨੇ, ਤੇ ਇੱਕ ਚੌਥਾ ਪਾਰਟ ਜਿਹੜਾ ਸਭ ਤੋਂ ਇੰਪੋਰਟੈਂਟ ਹੈ ਉਹ ਇੱਥੇ ਪ੍ਰਿੰਟ ਹੋਣ ਦਿਆ। ਆਹ ਦੇਖੋ, ਤੇ ਆਹ ਜਿਹੜਾ ਪਾਰਟ ਹੈ ਨਾ ਬਹੁਤ ਹੀ ਪਤਲਾ ਹੈ, ਇਸ ਕਰਕੇ ਪ੍ਰਿੰਟਰ ਬਹੁਤ ਜ਼ਿਆਦਾ ਸਲੋ ਪ੍ਰਿੰਟ ਕਰਨ ਦਿਆ। ਜੇ ਮੈਂ ਫਾਸਟ ਕਰਦਾ ਵਾਂ ਫਿਰ ਤਾਂ ਮੈਨੂੰ ਲੱਗਦਾ 6-7 ਮਿੰਟ ਹੀ ਲੱਗਣੇ ਸੀਗੇ, ਪਰ ਇਹਨੂੰ ਬਿਲਕੁਲ ਸਲੋ ਫੁੱਲ ਹਾਈ ਕੁਆਲਿਟੀ 'ਚ ਪ੍ਰਿੰਟ ਕਰਨ ਆ, ਤੇ ਇਸ ਕਰਕੇ ਅੱਧਾ ਘੰਟਾ ਲੱਗੂ ਇਹਨੂੰ ਪ੍ਰਿੰਟ ਹੋਣ 'ਚ। ਇਹ ਪਾਰਟ ਪ੍ਰਿੰਟ ਹੁੰਦਾ ਤੇ ਉਦੋਂ ਬਾਅਦ ਆਪਾਂ ਅਸੈਂਬਲ ਕਰਦੇ ਨੇ ਬੰਪਰ। ਤੇ ਉਸ ਤੋਂ ਪਹਿਲਾਂ ਮੈਂ ਦੇਖਦਾ ਜੇ ਜੌਨ ਡੀਅਰ ਹੋਰ ਥੋੜਾ ਜਿਹਾ ਨੀਵਾਂ ਹੁੰਦਾ ਹੋਇਆ ਨਾ ਅੱਗੋਂ, ਥੋੜਾ ਜਿਹਾ ਹੋਰ ਨੀਵਾਂ ਕਰਦੇ ਆ। ਲਓ ਵੀ ਮੁੰਡਿਓ, ਕਰੋ ਚੈੱਕ ਜੌਨ ਡੀਅਰ ਦੀ ਨਵੀਂ ਲੁੱਕ ਵਿਦ ਨਿਊ ਬੰਪਰ ਐਂਡ ਨਿਊ ਟਾਇਰ, ਠੀਕ ਆ। ਨਵੇਂ ਟਾਇਰ ਨੇ, ਨਵਾਂ ਬੰਪਰ ਲੱਗ ਗਿਆ, ਜਮਾਂ ਓਕੇ ਦੀ ਰਿਪੋਰਟ ਆ। ਬਸ ਵੇਟ ਪਾਉਣ ਵਾਲਾ ਰਹਿ ਗਿਆ ਬੰਪਰ ਦੇ ਥੱਲੇ, ਤੇ ਉਹਦੇ ਵਾਸਤੇ ਆ 2 ਪਲੇਟਾਂ ਤਿਆਰ ਕਰਤੀਆਂ ਮੈਂ, ਤੇ ਬਸ ਇਹਦੇ ਥੱਲੇ ਇੱਦਾਂ ਫਿਕਸ ਕਰ ਦਾਂਗੇ ਆਪਾਂ। ਇਹਨੂੰ ਪਰਮਾਨੈਂਟ ਨਹੀਂ ਫਿਕਸ ਕਰਦੇ, ਫੈਬਰਿਕ ਨਹੀਂ ਲਾਉਂਦਾ ਮੈਂ, ਕਿਉਂਕਿ ਜੇ ਉਹ ਲੱਗ ਗਈ ਤੇ ਫਿਰ ਇਹਨੂੰ ਪੱਟਣ ਵਾਸਤੇ ਪੂਰਾ ਦਾ ਪੂਰਾ ਬੰਪਰ ਤੋੜਨਾ ਪੈਣਾ। ਇਸ ਕਰਕੇ ਨਾ ਆਪਾਂ ਗਲੂ ਸਟਿਕ ਯੂਜ਼ ਕਰਾਂਗੇ, ਗਰਮ ਕਰਕੇ ਥੋੜੀ ਜਿਹੀ ਲਾ ਕੇ ਇਹਨੂੰ ਥੱਲੇ ਚਿਪਕਾ ਦਾਂਗੇ, ਦੋਵੇਂ ਚਿਪਕਾ ਦਾਂਗਾ ਮੈਂ। ਇਨ ਫਿਊਚਰ ਜੇ ਟੋਚਨ ਵਗੈਰਾ ਕਰਾਉਣੇ ਹੋਏ ਜਾਂ ਵੇਟ ਬੈਲੈਂਸ ਦੀ ਜ਼ਰੂਰਤ ਹੋਈ ਵੀ ਅੱਗੇ ਵੇਟ ਜ਼ਿਆਦਾ ਹੋਇਆ, ਉਦੋਂ ਇਹਨਾਂ ਨੂੰ ਕੱਢਾਂਗੇ। ਪਹਿਲੀ ਗੱਲ ਜ਼ਰੂਰਤ ਪੈਂਦੀ ਨਹੀਂ ਆ ਟਰੈਕਟਰ 'ਚ, 59-11 'ਚ ਭਾਵੇਂ ਪੈ ਜੇ ਕੱਢਣ ਦੀ, ਪਰ ਇਹਦੇ 'ਚ ਨਹੀਂ ਪੈਂਦੀ, ਕਿਉਂਕਿ ਇਹਦੇ ਵਿੱਚ ਪਿੱਛੇ ਵੇਟ ਬਹੁਤ ਜ਼ਿਆਦਾ ਹੋ ਜਾਂਦਾ। ਇਸ ਕਰਕੇ ਵੇਟ ਬੈਲੈਂਸ ਵਾਸਤੇ ਇੰਨਾ ਵਜਨ ਇਹਦੇ ਅੱਗੇ ਚਾਹੀਦਾ ਹੀ ਚਾਹੀਦਾ। ਤੇ ਆਹ ਵੇਟ ਇਹਦੇ ਤੇ ਕਰਦੇ ਆ ਫਿੱਟ, ਉਸ ਤੋਂ ਬਾਅਦ ਦੇਖਦੇ ਆ ਬਾਹਰ ਇੱਕ ਰੀਲ ਸ਼ੂਟ ਕਰਕੇ ਆਉਂਦੇ ਆ ਇਹਦੇ ਨਾਲ, ਠੀਕ ਆ। ਨਾਲੇ ਵੇਟ ਬੈਲੈਂਸ ਦਾ ਪਤਾ ਲੱਗ ਜੂਗਾ ਕਿ ਕਿੰਨਾ ਕੁ ਵੇਟ ਬੈਲੈਂਸ ਹੋਇਆ। ਲਓ ਵੀ ਮੁੰਡਿਓ, ਇੱਥੇ ਸ਼ੂਟ ਕਰ ਲਈ ਆਪਾਂ ਇੱਕ ਰੀਲ। ਟਰੈਕਟਰ ਹਜੇ ਵੀ ਨਾ ਅੱਗੋਂ ਥੋੜਾ ਚਕੀਂਦਾ ਹੈ, ਤੇ ਉਹ ਚਕੀਚੂਗਾ ਹੀ, ਕਿਉਂਕਿ ਇਹ ਟਰੈਕਟਰ ਨੂੰ ਵੇਟ ਦੇਣਾ ਹੀ ਪਊ ਕਰੂਗਾ ਫਰੰਟ ਤੇ। ਮੌਕੇ ਤੇ ਇਹਦਾ ਵੇਟ ਬੈਲੈਂਸ ਹੋਇਆ ਮਸਾਂ ਹੀ, ਜਿਹੜਾ ਆਪਾਂ ਅੱਗੇ ਵੇਟ ਪਾਇਆ ਨਾ ਇਹਦੇ ਨਾਲ, ਤੇ ਮਸਾਂ ਇਹਦਾ ਹੀ ਵੇਟ ਬੈਲੈਂਸ ਹੋਇਆ। ਤੇ ਹੁਣ ਪਿੱਛੇ ਜਿਵੇਂ ਟਰਾਲੀ ਪਾਈ ਹੋਈ ਹੈ, ਇਹਦਾ ਵੇਟ ਐਡਜਸਟ ਕਰਨ ਵਾਸਤੇ ਨਾ ਆਪਾਂ ਨੂੰ ਫਰੰਟ ਤੇ ਵੇਟ ਪਾਉਣਾ ਪੈਣਾ ਇਹਦੇ। ਬਾਕੀ ਜਮਾਂ ਸੈੱਟ ਆ, ਓਕੇ ਦੀ ਰਿਪੋਰਟ ਆ। ਰੀਲ ਬਣਾਉਣ ਵਾਸਤੇ ਟਰਾਲਾ ਪਾਇਆ ਸੀ, ਮਗਰ ਪਹਿਲਾਂ ਮੈਂ ਉਹ ਟਰਾਲਾ ਪਾਉਣ ਲੱਗਾ ਸੀਗਾ, ਪਰ ਨਾ ਉਹਦੇ ਟਾਇਰ ਜਮਾਂ ਹੀ ਜਾਮ ਹੋਏ ਪੈਣੇ। ਫਿਰ ਮੈਂ ਕਿਹਾ ਚੱਲ ਟਰਾਲਾ ਪਾਉਂਦੇ ਆ। ਟਰਾਲਾ ਤੇ ਕਾਹਦਾ, ਨਿੱਕੀ ਜਿਹੀ ਟਰਾਲੀ ਵਿਚਾੜੀ ਨਿੱਕੀ ਜਿਹੀ ਟਰਾਲੀ ਆ। ਚਲੋ ਆਪਣੀ ਰੀਲ ਬਣਾ ਗਈ ਹੈ, ਤੇ ਇੰਨਾ ਵੀ ਹੁਣ ਨਾ ਖਾਲੀ ਦੇ ਉੱਤੇ ਇਹਦਾ ਵੇਟ ਬੈਲੈਂਸ ਸਹੀ ਹੋ ਗਿਆ। ਆਹ ਦੇਖੋ ਬਿਲਕੁਲ ਐ ਸਹੀ ਚੁੰਦਾ, ਇਹ ਤਾਂ ਪਹਿਲਾਂ ਬਿਨਾਂ ਵੇਟ ਤੋਂ ਤੇ ਤੁਰਿਆ ਜਾਂਦਾ ਜਾਂ ਚੱਕਿਆ ਜਾਂਦਾ ਸੀ ਅੱਗੇ ਨੂੰ। ਥੋੜੀ ਜਿਹੀ ਟਿੱਬੀ ਜਿਹੀ ਚੜਾ ਕੇ ਦੇਖਦੇ ਹਾਂ ਆਪਾਂ, ਬਾਹਲੀ ਜੇ ਖੜੀ ਚੜਾਈ ਹੋਊਗੀ ਫਿਰ ਤਾਂ ਚਕੀਚੂ ਬਾਈ।
ਬਾਕੀ ਦੇਖ ਲੈਂਦੇ ਹਾਂ। ਔਖਾ ਭਾਈ ਵੇਟ ਇਹਦੇ 'ਚ ਹੋਰ ਪਾਉਣਾ ਪੈਣਾ ਅਜੇ ਆਪਾਂ ਨੂੰ, ਇੰਨੇ ਕੋ ਵੇਟ ਨਾਲ ਸਰਨਾ ਨਹੀਂਗਾ। ਨੋਰਮਲ ਚਲਾਉਣ ਵਾਸਤੇ ਵੇਟ ਇਹਦਾ ਬੈਲੈਂਸ ਹੈ, ਪਰ ਚੜਾਈ ਚੜੂਈ 'ਤੇ ਚੜਾਉਣ ਵਾਸਤੇ ਆਪਾਂ ਨੂੰ ਇਹਦਾ ਵੇਟ ਬੈਲੈਂਸ ਹੋਰ ਕਰਨਾ ਪੈਣਾ। ਹੁਣ ਹੋਰ ਕੋਈ ਤਰੀਕਾ ਤਾਂ ਹੈ ਨਹੀਂ ਇਹਦੇ 'ਤੇ ਵੇਟ ਪਾਉਣ ਦਾ, ਬਸ ਅੱਧੀ ਵੇਟ ਟੰਗਣਾ ਪੈਣਾ ਜਿਵੇਂ ਨੋਰਮਲ ਟੰਗਦੇ ਆਪਾਂ ਟਰੈਕਟਰਾਂ 'ਤੇ। ਉਹ ਫਿਰ ਵੇਟ ਬਣਵਾ ਕੇ ਲਿਆਉਂਦੇ ਆ। ਬਾਕੀ ਹੁਣ ਓਕੇ ਆ। ਟਾਇਰਾਂ ਨਾਲ ਲੁੱਕ ਦੱਸੋ ਕਿੱਦਾਂ ਦੀ ਆ ਰਹੀ ਹੈ ਟਰੈਕਟਰ ਦੀ। ਨਵੇਂ ਟਾਇਰ ਵਿਦ ਨਵੇਂ ਬੰਪਰ, ਨਵੇਂ ਬੰਪਰ ਨਹੀਂ ਨਵਾਂ ਬੰਪਰ। ਚਲੋ ਓਕੇ ਦੀ ਰਿਪੋਰਟ ਆ। ਹੁਣ ਚੱਲੀਏ ਅੰਦਰ ਆਪਾਂ ਰੋਟੀ ਰਾਟੀ ਖਾ ਕੇ, ਤੇ ਫਿਰ ਆਪਾਂ ਉੱਧਰ ਵੀ ਜਾਣਾ, ਉੱਧਰ ਦੀ ਡਿਊਟੀ 'ਤੇ ਵੀ। ਲਓ ਵੀ ਮੁੰਡਿਓ, ਇੱਕ ਹੋਰ ਪ੍ਰੋਬਲਮ ਸੋਲਵ ਕਰਤੀ ਆਪਾਂ ਜੌਨ ਡੀਅਰ ਦੀ, ਜਿਹੜੀ ਕਿ ਪਿਛਲੇ ਕਾਫੀ ਟਾਈਮ ਤੋਂ ਤੰਗ ਕਰਨ ਦਈ ਸੀਗੀ। ਤੇ ਤੁਸੀਂ ਨੋਟਿਸ ਵੀ ਕੀਤਾ ਹੋਊਗਾ ਕਈ ਵੀਡੀਓ 'ਚ ਕਿ ਆ ਜਿਹੜਾ ਇਹਦੇ ਉੱਤੇ ਵਾਲਾ ਢੱਕਣ ਸੀ ਨਾ, ਇਹ ਬੜੀ ਵਾਰੀ ਡਿੱਗਦਾ ਰਹਿੰਦਾ ਹੈਗਾ। ਵੀਡੀਓ ਸ਼ੂਟ ਕਰਦਿਆਂ ਵੀ ਜੋ ਟਰੈਕਟਰ ਥੋੜ੍ਹਾ ਅੱਗੋਂ 'ਚ ਖਿੱਚਣਾ, ਵੀ ਇੱਦਾਂ ਝਟਕਾ ਵੱਜਣਾ ਜਾਂ ਕੁਝ ਵੀ ਹੋਣਾ, ਇਹਨੇ ਡਿੱਗ ਪੈਣਾ ਕਰਨਾ। ਠੀਕ ਆ, ਫਲੈਕਸੀਬਲ ਫਿਲਾਮੈਂਟ ਨਾਲ ਬਣਾਇਆ ਸੀ ਮੈਂ, ਪਰ ਇਹਦੀ ਨਾ ਫਿਟਿੰਗ ਪ੍ਰੋਪਰ ਨਹੀਂ ਸੀ ਇੱਥੇ, ਤੇ ਇਸ ਕਰਕੇ ਹੁਣ ਆਪਾਂ ਇਹਦਾ ਅਪਗ੍ਰੇਡਡ ਵਰਜ਼ਨ ਇੱਥੇ ਪ੍ਰਿੰਟ ਕਰ ਲਿਆ, ਡਿਜ਼ਾਈਨ ਕਰਕੇ ਤੇ ਮੈਂ ਪ੍ਰਿੰਟ ਕਰਨਾ ਲਾਤਾ ਸੀਗਾ। ਤੇ ਆਹ ਦੇਖ ਲਓ ਹੁਣ ਮੌਕੇ ਤੇ ਪ੍ਰਿੰਟ ਹੋ ਗਿਆ। ਮੇਰੇ ਹਿਸਾਬ ਨਾਲ ਪਟੀਚਣਾ ਨਹੀਂ ਇਹਨੇ ਇੱਦਾਂ। ਚਲੋ ਕੋਸ਼ਿਸ਼ ਕਰਦੇ ਹਾਂ। ਪੱਟਿਆ ਜਾ ਪੱਟਿਆ ਗਿਆ ਜੀ। ਲਓ ਵੀ ਮੁੰਡਿਓ, ਵੇਖੋ ਚਮਕਣ ਦਿਆ ਨਾ ਪੂਰਾ। ਪ੍ਰਿੰਟਰ ਬੰਦ ਕਰ ਦਈਏ। ਵੈਸੇ ਨਾ ਪ੍ਰਿੰਟਰ ਦੋਵੇਂ ਕਰੰਟ ਮਾਰਦੇ ਨੇ, ਇਹਨਾਂ 'ਚ ਆਹ ਦਿੱਕਤ ਹੈਗੀ ਆ। ਜਦੋਂ ਥੱਲੋਂ ਪੈਰਾਂ ਨੂੰ ਅਰਥ ਮਿਲ ਜਾਂਦਾ ਨਾ, ਕਈ ਵਾਰ ਜਿਵੇਂ ਨੰਗੇ ਪੈਰ ਹੋਈਦਾ ਚੱਪਲਾਂ ਨਹੀਂ ਪਾਈ ਦੀਆਂ, ਉਦੋਂ ਕਰੰਟ ਮਾਰਦੇ ਨੇ। ਜ਼ਿਆਦਾ ਨਹੀਂ ਮਾਰਦੀ ਕਰੰਟ ਇਹਦੀ, ਵੈਸੇ ਤਾਂ ਫਿਟਿੰਗ ਲਗਭਗ ਠੀਕ ਆ, ਬਸ ਥੋੜ੍ਹੀ ਜਿਹੀ ਸੈੱਟ ਕਰਨੀ ਪੈਣੀ ਹੈ ਕਟਰ ਨਾਲ ਨਾ। ਇਹਨੂੰ ਵੀ ਥੋੜ੍ਹਾ ਸੈੱਟ ਕਰ ਦੇਣਾ ਤੇ ਇਹਨੂੰ ਵੀ ਥੋੜ੍ਹਾ ਸੈੱਟ ਕਰ ਦੇਣਾ, ਫਿਰ ਇਹਦੀਆਂ ਪ੍ਰੋਪਰ ਫਿਟਿੰਗ ਬਹਿ ਜੂਗੀ ਇਹਦੇ ਵਿੱਚ, ਫਿਰ ਕੰਮ ਹੋ ਜੂ ਸਿਰਾ। ਤੇ ਉਸ ਤੋਂ ਇਲਾਵਾ ਇਹਦੀ ਸ਼ੋਅ ਨੂੰ ਪੱਟ ਕੇ ਮੈਂ ਇਹਦੇ ਵਿੱਚ ਵੇਖਿਆ ਸੀਗਾ, ਜਗ੍ਹਾ ਹੈਗੀ ਸੀਗੀ, ਤੇ ਇੱਕ ਨਟ ਮੈਂ ਹੋਰ ਰੱਖਤਾ। ਨਟ ਨਹੀਂ, ਟਿਵਰੀ, ਇਹਦੇ ਨਾਲ ਦੀ ਟਿਵਰੀ ਨਾ ਇਹਦੇ ਵਿੱਚ ਇੱਕ ਹੋਰ ਰੱਖਤੀ ਹੈ। ਚਲੋ ਇੰਨਾ ਤਾਂ ਨਹੀਂ ਵਧਿਆ ਵੇਟ, ਪਰ ਪਹਿਲਾਂ ਨਾਲੋਂ ਫਰਕ ਪੈ ਗਿਆ। ਬਾਕੀ ਇਹਦੇ ਵਾਸਤੇ ਆਪਾਂ ਨੂੰ ਆਹੀ ਵੇਟ ਯੂਜ਼ ਕਰਨਾ ਅੱਗੇ ਤੋਂ। ਜਗ੍ਹਾ ਬਣ ਗਈ ਇਹਦੇ ਬੰਪਰ 'ਤੇ, ਵਧੀਆ ਵੇਟ ਲੱਗ ਜੂ ਕਰੂਗਾ। ਠੀਕ ਹੈ, ਜੇ ਲੋਡ ਪਈ ਇਨ ਫਿਊਚਰ ਤੇ ਇੱਕ ਵਾਰੀ ਆਹ ਵੇਟ ਨਾਲ ਸਾਰਾਂਗੇ ਆਪਾਂ, ਜਿੰਨਾ ਚਿਰ ਨਵਾਂ ਨਹੀਂ ਬਣਦਾ। ਤੇ ਚਲੋ ਇਹਨੂੰ ਮੈਂ ਫਿੱਟ ਕਰਦਾ, ਇਹਨੂੰ ਮੈਂ ਫਿੱਟ ਕਰਦਾ ਤੇ ਫਿਰ ਆਪਾਂ ਚੱਲਦੇ ਹਾਂ। ਟਾਈਮ ਕਾਫੀ ਅੱਜ ਲੇਟ ਹੋ ਗਿਆ, ਅੱਜ ਰੋਟੀ ਵੀ ਲੇਟ ਖਾਧੀ ਹੈ ਤੇ ਪ੍ਰਿੰਟਰ ਦੇ ਚੱਕਰਾਂ ਹੈ ਨਾ। ਇੱਧਰ ਦੇਖੋ 8:30 ਹੋ ਗਿਆ। ਲਓ ਵੀ ਮੁੰਡਿਓ, ਆਪਾਂ ਲਗਭਗ ਪਹੁੰਚਣ ਵਾਲੇ ਘੱਗਰ ਤੇ। ਉਹ ਦੇਖੋ ਸਾਹਮਣੇ ਆ ਘੱਗਰ, ਤੇ ਇੱਧਰ ਲਾਈਟਾਂ ਦੇਖੋ ਤੁਸੀਂ, ਦੂਰ ਤੱਕ ਜਿੱਥੇ ਤੁਹਾਨੂੰ ਲਾਈਟਾਂ ਵਿਖਣਦੀਆਂ ਨਾ, ਸਾਰੀ ਘੱਗਰ ਹੈ। ਥਾਂ ਤੇ ਲਾਈਟਾਂ ਲੱਗੀਆਂ, ਜਗਬੋਝ ਕਰਨ ਦੀ ਸਾਰੀ। ਬਸ ਪਹੁੰਚਣ ਵਾਲੇ ਆਪਾਂ ਵੀ। ਪਾਣੀ ਘੱਗਰ 'ਚ ਪਹਿਲਾਂ ਨਾਲੋਂ ਵਧਿਆ ਜੇ, ਇਹ ਨਹੀਂ ਪਤਾ ਕਿੰਨਾ ਕੁ ਵਧਿਆ, ਪਰ ਇੰਨਾ ਪਤਾ ਵਧਿਆ ਹੈ। ਆਹ ਦੇਖੋ ਬੰਨੇ ਦੇ ਪਰਲੀ ਸਾਈਡ ਦੇਖ ਲਓ ਤੁਸੀਂ, ਉੱਧਰ ਵੀ ਲਾਈਟਾਂ ਹੀ ਲਾਈਟਾਂ ਨੇ। ਉਹ ਮੁੰਡਿਓ, ਜੰਗੀ ਪੱਧਰ ਤੇ ਚੱਲ ਰਿਹਾ ਪੈਰਾਂ। ਆਹ ਦੇਖੋ ਨਿਰੀਖਣ ਹੋ ਰਿਹਾ ਪੂਰਾ ਜੰਗੀ ਪੱਧਰ ਤੇ, ਮਤਲਬ ਸਮਝ ਲਓ ਤੁਸੀਂ ਜੰਗੀ ਪੱਧਰ ਤੇ। ਆ ਸਾਰੇ ਉਹ ਯਾਰ ਹੁਣ ਦਿਖਦੀ ਨਹੀਂ, ਕਰੀ ਮਾਰੀ ਤਾਂ ਇਹਨਾਂ ਨੂੰ ਇੱਧਰ ਦਿਖਦਾ ਹੀ ਨਹੀਂ ਯਾਰ। ਇਹਦੇ ਰਾਤ ਦਾ ਹੀ ਦਿੱਕਤ, ਮੈਂ ਤਾਂ ਨਹੀਂ ਵਲੋਗ ਬਣਾਉਂਦਾ। ਕੱਲ ਜੇ ਦਿਨੇ ਆਏ ਨਾ, ਦਿਨੇ ਵਿਖਾਊਂਗਾ ਤੁਹਾਨੂੰ ਨਾਲ। ਦਿਨੇ ਪੀਜੇ ਵੀ ਹੁੰਦੇ ਨੇ, ਦਿਨੇ ਪੀਜੇ ਵੀ ਆਉਂਦੇ ਇੱਥੇ। ਹੁਣ ਤੇ ਆ ਦੇਖੋ ਫੁੱਲੜੀਆਂ ਨਾ ਸਾਰਨ ਮੈਂ ਲੰਗਰ ਦਾ ਪੂਰਾ ਪ੍ਰਬੰਧ ਹੈ। ਜਲੇਬੀਆਂ ਚੱਲਦੀਆਂ, ਪਕੌੜੇ ਚੱਲਦੇ ਨੇ, ਜੰਗੀ ਪੱਧਰ ਤੇ ਪੀਜੇ ਚੱਲਦੇ ਨੇ। ਬਸ ਇਸੇ ਤੱਕ ਹੀ ਆਪਣੀ ਹੱਦ। ਅੱਗੇ ਹੈਗੇ ਆ ਫੌਜੀ, ਫੌਜੀ ਹੈਗੇ ਅੱਗੇ। ਚਲੋ ਨਿਰੀਖਣ ਤੇ ਨਿਕਲੇ, ਲੰਮਾ ਗੇੜਾ ਮਾਰ ਕੇ ਰੋਟੀ ਖਾਧੀ, ਮੜ ਥੱਲੇ ਹੋ ਜਾਊਗੀ। ਲਓ ਵੀ ਮਿੱਤਰੋ, ਆਪਾਂ ਆ ਗਏ ਘਰੇ ਤੇ ਟਾਈਮ ਮੌਕੇ ਤੇ ਲਗਭਗ 1:30 ਦੇ ਵਿੱਚ ਦਾ ਹੋਊਗਾ ਟਾਈਮ। ਤੇ ਵੈਸੇ ਤਾਂ ਮੈਂ ਸੋਚਿਆ ਚੱਲ ਸਵੇਰੇ ਉੱਠ ਕੇ ਵਲੌਗ ਐਂਡ ਕਰਾਂਗੇ, ਪਰ ਅੱਜ ਆਪਾਂ ਹੁਣੇ ਕਰ ਦਿੰਦੇ ਆ। ਠੀਕ ਆ, ਤੇ ਆਪਣੇ ਜੌਨ ਡੀਅਰ ਦਾ ਕੈਬ ਜਿਹੜਾ ਮੈਂ ਸੈੱਟ ਕਰਤਾ ਸੀਗਾ ਸਾਰਾ, ਬਿਲਕੁਲ ਓਕੇ ਦੀ ਰਿਪੋਰਟ ਆ। ਹੁਣ ਫਿਟਿੰਗ ਜਮਾਂ ਸੈੱਟ ਹੈ, ਬਾਕੀ ਟਰੈਕਟਰ ਸਾਰਾ ਰੈਡੀ ਆ ਅੱਜ। ਠੀਕ ਆ, ਜਿਹੜੀ ਵੀ ਕਮੀ ਪੇਸ਼ੀ ਸਾਰੀ ਹੋ ਗਈ ਕੰਪਲੀਟ, ਤੇ ਤਿਆਰ ਹੈ ਟਰੈਕਟਰ ਹੁਣ ਮੌਕੇ ਤੇ। ਕੱਲ ਦੇਖਦੇ ਆ, ਇੱਕ ਨਵੇਂ ਟਰੈਕਟਰ ਤੇ ਕੰਮ ਸਟਾਰਟ ਕਰਨਾ ਕੱਲ।
ਤੇ ਉਹ ਕੰਮ ਨਾ ਥੋੜਾ ਜਿਹਾ ਸਲੋ ਹੀ ਚੱਲੂਗਾ, ਹੌਲੀ ਹੌਲੀ, ਕਿਉਂਕਿ ਇੱਕੋ ਦਮ ਟਰੈਕਟਰ ਤਿਆਰ ਹੋਣਾ ਨਹੀਂ। ਤੇ ਬਾਕੀ ਕੱਲ ਮੈਂ ਸਟਾਰਟ ਕਰ ਦਾਂਗਾ, ਉਹਦੇ ਬਾਰੇ ਤੁਹਾਨੂੰ ਸਾਰਾ ਦੱਸ ਦਾਂਗਾ, ਠੀਕ ਆ। ਤੇ ਉਹਨੂੰ ਬਣਾਉਣ 'ਚ ਵੀ ਥੋੜਾ ਜਿਹਾ ਜਿੱਦਾਂ ਮਿਹਨਤ ਕਰਨੀ ਪੈਣੀ ਹੈ, ਮੱਥਾ ਕਮਾਈ ਕਾਫੀ ਕਰਨੀ ਪੈਣੀ ਹੈ। ਚਲੋ ਉਹ ਤੁਹਾਨੂੰ ਸਵੇਰ ਵਾਲੇ ਵਲੌਗ 'ਚ ਪਤਾ ਲੱਗ ਜੂਗਾ, ਠੀਕ ਆ। ਉਸ ਦੇ ਨਾਲ ਅਰਜਨ ਦੀ ਕੀ ਰਿਪੋਰਟ ਹੈ ਉਹ ਵੀ ਤੁਹਾਨੂੰ ਕੱਲ ਵਾਲੇ ਵਲੌਗ 'ਚ ਦੱਸਦਾ ਮੈਂ। ਕੱਲ ਦੇਖਦੇ ਹਾਂ, ਜੇ ਟਾਈਮ ਲੱਗਾ ਤੇ ਇਲਾਹਾਬਾਦ ਵੀ ਜਾ ਕੇ ਆਉਂਦੇ ਹਾਂ, ਮਾੜਾ ਮੋਟਾ ਸਮਾਨ ਲੈ ਕੇ ਆਉਣਾ ਆ, ਤੇ ਨਾਲੇ weight ਦਾ ਦੇਖਦੇ ਹਾਂ, ਜੇ weight ਦੀ ਕਟਿੰਗ ਕਰਕੇ ਦੇਣਗੇ ਤਾਂ ਤੇ ਉਹ ਵੀ ਲੈ ਕੇ ਆਵਾਂਗੇ, ਠੀਕ ਆ। ਤੇ ਬਾਕੀ ਓਕੇ ਦੀ ਰਿਪੋਰਟ ਹੈ। ਕਮੈਂਟ ਆ ਰਹੇ ਨੇ ਕਾਫੀ, ਮੈਂ ਪੜ੍ਹਦਾ ਸਾਰੇ ਹੀ ਵੀ ਸੋਨਾਲੀਕਾ ਤਿਆਰ ਕਰੋ, ਏਸ ਤਿਆਰ ਕਰੋ, ਪ੍ਰੀਤ ਤਿਆਰ ਕਰੋ, ਵੀ ਉਹਨਾਂ ਨੂੰ ਰਿਮੋਟ ਕੰਟਰੋਲ ਕਰ ਦਿਓ। ਪਰ ਮੈਂ ਸੋਚਦਾ ਕਿ ਜਿਹੜੇ ਇੱਕ ਵਾਰੀ ਬਣੇ ਹੋਏ ਨੇ ਉਹਨਾਂ ਨੂੰ ਰਹਿਣ ਦੇਣੇ, ਉਹਨਾਂ ਨੂੰ ਨਹੀਂ ਛੇੜਦੇ, ਕਿਉਂਕਿ ਉਹ ਕਾਫੀ ਟਾਈਮ ਦੇ ਆਪਾਂ ਚਲਾਉਂਦੇ ਆ ਟਰੈਕਟਰ। ਤੇ ਨਵੇਂ ਟਰੈਕਟਰ ਲਿਆਉਂਦੇ ਆ, ਜਿਵੇਂ ਕਾਫੀ ਟਰੈਕਟਰ ਨੇ ਫਾਰਮ ਟਰੈਕ ਦੇ ਬਹੁਤ ਮੈਸੇਜ ਆਉਂਦੇ ਨੇ, ਫਾਰਮ ਟਰੈਕ ਬਣਾਓ, ਇੱਕ ਉਹ ਵੀ ਬਣਾਉਣਾ। ਫਾਰਮ ਟਰੈਕ ਅਜੇ ਰਹਿੰਦਾ, ਹਿੰਦੁਸਤਾਨ ਰਹਿੰਦਾ, ਤੇ ਡਿਊਜ਼ ਫਾਰ ਆਪਣਾ ਖੜਾ ਹੈ, ਤੇ ਇੱਕ ਸਵਰਾਜ ਵੀ ਮੈਂ ਨਵਾਂ ਬਣਾਉਣਾ ਹੈ, ਜਿੰਦੀ ਆਪਾਂ ਸ਼ੋਅ ਤੋਂ ਚੱਕ ਸਕੀਏ, ਠੀਕ ਆ। ਇਦਾਂ ਦੇ ਕਾਫੀ ਦਿਮਾਗ 'ਚ ਚੱਲਣ ਦੇ ਨੇ ਕਨਸੈਪਟ, ਤੇ ਹੌਲੀ ਹੌਲੀ ਕਰਦੇ ਆ, ਸਾਰਿਆਂ ਦੇ ਕੰਮ ਕਰਾਂਗੇ। ਸਵੇਰੇ ਦੇਖਦਾ ਇੱਕ ਤਾਂ ਵੀਡੀਓ ਐਡਿਟ ਕਰਦਾ, ਜੇ ਟਾਈਮ ਲੱਗਾ ਬਾਹਰ ਸੈਟਅਪ ਤਿਆਰ ਹੋ ਗਿਆ ਸਾਰਾ, ਮਿੱਟੀ ਮੁੱਟੀ ਹੋਰ ਸੁੱਟ ਲਈ, ਤੇ ਕੱਲ ਸ਼ਾਮ ਨੂੰ ਵੀਡੀਓ ਸ਼ੂਟ ਵੀ ਕਰ ਸਕਦੇ। 50-50 ਚਾਂਸ ਨੇ, ਬਾਕੀ ਦੇਖਦੇ ਆ ਕੀ ਬਣਦਾ, ਤੁਹਾਨੂੰ ਅੱਗੇ ਹੌਲੀ ਹੌਲੀ ਪਤਾ ਲੱਗਦਾ ਰਹੂਗਾ। ਤੇ ਅੱਜ ਦਾ ਵਲੌਗ ਫਿਰ ਆਪਣਾ ਇੱਥੋਂ ਤੱਕ ਹੀ ਹੈ। ਸਟਾਰਟ ਮੈਂ ਥੋੜਾ ਲੇਟ ਹੀ ਕੀਤਾ ਸੀ, ਤੇ ਮੈਨੂੰ ਲੱਗਦਾ ਵਲੌਗ ਹੈ ਵੀ ਥੋੜਾ ਜਿਹਾ ਛੋਟਾ, ਬਾਕੀ ਕੁਝ ਨਹੀਂ ਕਹਿ ਸਕਦੇ, ਜਦੋਂ ਐਡਿਟ ਕਰਾਂਗਾ ਐਗਜ਼ੈਕਟ ਉਦੋਂ ਹੀ ਪਤਾ ਲੱਗਣਾ, ਠੀਕ ਆ। ਤੇ ਚਲੋ ਕੋਈ ਨਹੀਂ, ਮਿਲਦੇ ਆ ਸਵੇਰੇ। ਓਕੇ ਬਾਏ, ਟਾਟਾ।